80 ਸਾਲ ਹੋ ਚੁੱਕੇ ਆ ਭਾਰਤ ਪਾਕਿਸਤਾਨ ਨੂੰ ਆਜ਼ਾਦ ਹੋਇਆ ਤੇ ਲੜਦੇ ਆ। ਕੀ ਖਟਿਆ ਇਹਨਾਂ ਇਸ ਲੜਾਈ ਵਿੱਚੋਂ? ਅਮਰੀਕਾ ਇਸ ਸਮੇਂ ਦੌਰਾਨ ਭਾਰਤ ਤੇ ਆਪਣੀਆਂ ਸ਼ਰਤਾਂ ਥੋਪੂਗਾ। ਆਪਰੇਸ਼ਨ ਸੰਦੂਰ ਦੇ ਚੱਲਦਿਆਂ ਭਾਰਤ ਸਰਕਾਰ ਇੱਕ ਬਹੁਤ ਵੱਡੀ ਇਨਵੈਸਟਮੈਂਟ ਨਵੇਂ ਹਥਿਆਰ ਖਰੀਦਣ ਵਿੱਚ ਕਰਨ ਜਾ ਰਹੀ ਹੈ। ਕਹਿੰਦੇ ਹੁੰਦੇ ਕਿ ਮਰਦਾ ਕੀ ਨਹੀਂ ਕਰਦਾ, ਹੋ ਸਕਦਾ ਕਿ ਪਾਕਿਸਤਾਨ ਮਰਦਾ ਨਿਊਕਲੀਅਰ ਬੰਬ ਹੀ ਸੁੱਟ ਦੇਵੇ। ਮੰਤਰੀ ਰਾਜਨਾਥ ਸਿੰਘ ਦਾ ਬਿਆਨ ਆਇਆ ਕਿ ਪਾਕਿਸਤਾਨ ਗੁਜਰਾਤ ਦੇ ਨੇੜੇ ਸਰ ਕ੍ਰੀਕ ਦੇ ਇਲਾਕੇ ਵਿੱਚ ਨਵਾਂ ਮਿਲਟਰੀ ਬੇਸ ਸਟੇਸ਼ਨ ਬਣਾ ਰਿਹਾ। ਸੋ ਦੋਵੇਂ ਦੇਸ਼ ਹੀ ਇਸ ਆਪਸੀ ਲੜਾਈ ਝਗੜੇ ਕਰਕੇ ਦਿਨ ਬ ਦਿਨ ਕਮਜ਼ੋਰ ਹੁੰਦੇ ਜਾਂਦੇ ਆ। ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ ਆਮੀਰ ਖਾਨ ਮੁਤਾਕੀ ਅਗਲੇ ਹਫਤੇ ਭਾਰਤ ਆ ਰਹੇ ਆ। ਕੀ ਕਰਨ ਆ ਰਹੇ ਆ, ਆਓ ਸਕਰੀਨ ਤੇ ਵੇਖਦੇ ਆ। ਇੰਡੀਆ ਅਫਗਾਨਿਸਤਾਨ to discuss Chabahar Wagah border trade during foreign ministers visit। यानी कि ਉਹ ਭਾਰਤ ਵਿੱਚ ਅਫਗਾਨਿਸਤਾਨ ਇੰਡੀਆ ਵਿਚਾਲੇ ਚੱਲਦੇ ਵਪਾਰ ਤੇ ਵਪਾਰਕ ਰਸਤੇ ਯਾਨੀ ਕਿ ਟ੍ਰੇਡ ਰੂਟ ਬਾਰੇ ਗੱਲਬਾਤ ਕਰਨ ਆ ਰਹੇ ਆ। ਅਮਰੀਕਾ ਵੱਲੋਂ ਚਾਬਹਾਰ ਬੰਦਰਗਾਹ ਤੇ ਪਾਬੰਦੀਆਂ ਲਾਉਣ ਤੋਂ ਬਾਅਦ ਅਫਗਾਨਿਸਤਾਨ ਨਾਲ ਜਾਂ ਕਹਿ ਲਓ ਕਿ ਸੈਂਟਰਲ ਏਸ਼ੀਆ ਨਾਲ ਵਪਾਰ ਕਰਨ ਲਈ ਇੱਕੋ ਇੱਕ ਰਾਹ ਵਾਘਾ ਬਾਰਡਰ ਹੀ ਬਚਦਾ। ਹੁਣ ਜੇ ਤਾਂ ਪਾਕਿਸਤਾਨ ਨਾਲ ਸਬੰਧ ਸੁਖਾਵੇਂ ਹੋਣ ਤਾਂ ਇਹ ਬਾਰਡਰ ਸਹਿਜੀ ਖੁੱਲ ਸਕਦਾ, ਪਰ ਇਹ ਕਿੰਨੇ ਕੁ ਸੁਖਾਵੇਂ ਆਪਾਂ ਸਾਰਿਆਂ ਨੂੰ ਪਤਾ। ਤੇ ਦੂਜਾ ਤਰੀਕਾ ਇਹ ਹੈ ਕਿ ਪਾਕਿਸਤਾਨ ਦੇ ਕੁਝ ਇਲਾਕਿਆਂ ਤੇ ਕਬਜ਼ਾ ਕਰ ਲਿਆ ਜਾਵੇ ਤੇ ਉਹਨੂੰ ਮਜਬੂਰ ਕੀਤਾ ਜਾਵੇ ਇਹ ਬਾਰਡਰ ਖੁੱਲਣ ਵਾਸਤੇ। ਇਨਸਾਨੀਅਤ ਨਾਤੇ ਤਾਂ ਪਹਿਲਾ ਰਸਤਾ ਹੀ ਠੀਕ ਆ ਕਿ ਬਿਨਾਂ ਕਿਸੇ ਲੜਾਈ ਝਗੜੇ ਦੇ ਗੱਲਬਾਤ ਨਾਲ ਮਸਲਾ ਹੱਲ ਹੋ ਜਾਵੇ ਤੇ ਬਾਰਡਰ ਖੁੱਲ ਜਾਵੇ, ਬਿਲਕੁਲ ਯੂਰਪ ਦੀ ਤਰਜ਼ ਤੇ। ਜਿਵੇਂ ਅਮਰੀਕਾ ਕੈਨੇਡਾ ਵਿੱਚ ਅਮਰੀਕਨ ਸਿਟੀਜ਼ਨ ਬਿਨਾਂ ਕਿਸੇ ਰੋਕ ਟੋਕ ਦੇ ਕੈਨੇਡਾ ਜਾ ਸਕਦਾ, ਕੈਨੇਡੀਅਨ ਸਿਟੀਜ਼ਨ ਅਮਰੀਕਾ ਆ ਸਕਦਾ। ਅਮਰੀਕਨ ਟਰੱਕ ਕੈਨੇਡਾ ਜਾਂਦੇ ਤੇ ਕੈਨੇਡੀਅਨ ਅਮਰੀਕਾ ਆਉਂਦੇ ਆ। ਥੋੜੀਆਂ ਜਿਹੀਆਂ ਫਾਰਮੈਲਿਟੀਜ਼ ਆ, ਉਸ ਤੋਂ ਬਿਨਾਂ ਉੱਥੇ ਕੁਝ ਵੀ ਇਹੋ ਜਿਹਾ ਨਹੀਂ ਆ। ਬੜਾ ਖੁੱਲਾ ਵਪਾਰ ਚੱਲਦਾ ਉਹਨਾਂ ਦਾ। ਵੈਸੇ ਵੀ 80 ਸਾਲ ਹੋ ਚੁੱਕੇ ਆ ਭਾਰਤ ਪਾਕਿਸਤਾਨ ਨੂੰ ਆਜ਼ਾਦ ਹੋਇਆ ਤੇ ਲੜਦੇ ਆ। ਕੀ ਖਟਿਆ ਇਹਨਾਂ ਇਸ ਲੜਾਈ ਵਿੱਚੋਂ? ਪਾਕਿਸਤਾਨ ਦੀ ਇਕਨੋਮਿਕ ਹਾਲਤ ਬਦ ਤੋਂ ਬੱਤਰ ਆ। ਭਾਰਤ ਪਾਕਿਸਤਾਨ ਦੇ ਮੁਕਾਬਲੇ ਬਹੁਤ ਮਜ਼ਬੂਤ ਆ, ਪਰ ਆਪਾਂ ਜੇ ਚੀਨ ਦੇ ਮੁਕਾਬਲੇ ਵੇਖੀਏ ਤਾਂ ਭਾਰਤ ਦੀ ਹਾਲਤ ਬਹੁਤ ਮਾੜੀ ਆ। ਕਿਉਂਕਿ ਜਿਹੜਾ ਪੈਸਾ ਆਮ ਲੋਕਾਂ ਦੀ ਭਲਾਈ ਤੇ ਖਰਚ ਹੋਣਾ, ਉਹ ਪੈਸਾ ਦੋਵਾਂ ਮੁਲਕਾਂ ਵੱਲੋਂ ਹੀ ਹਥਿਆਰ ਖਰੀਦਣ ਤੇ ਖਰਚ ਕੀਤਾ ਜਾ ਰਿਹਾ ਤੇ ਇਹਦਾ ਸਿੱਧਾ ਫਾਇਦਾ ਹਥਿਆਰ ਬਣਾਉਣ ਵਾਲੇ ਮੁਲਕਾਂ ਨੂੰ ਹੁੰਦਾ ਪਿਆ, ਕਿਉਂਕਿ ਇਹ ਦੋਵੇਂ ਮੁਲਕੀ ਬਹੁਤ ਘੱਟ ਹਥਿਆਰ ਆਪਣੇ ਦੇਸ਼ ਵਿੱਚ ਬਣਾਉਂਦੇ ਆ। ਸੋ ਦੋਵੇਂ ਦੇਸ਼ ਹੀ ਇਸ ਆਪਸੀ ਲੜਾਈ ਝਗੜੇ ਕਰਕੇ ਦਿਨ ਬ ਦਿਨ ਕਮਜ਼ੋਰ ਹੁੰਦੇ ਜਾਂਦੇ ਆ। ਆਮ ਲੋਕ ਤਾਂ ਇਹੀ ਚਾਹੁੰਦੇ ਆ ਕਿ ਇਹਨਾਂ ਦਰਮਿਆਨ ਇਹ ਮਸਲੇ ਸੁਲਝ ਜਾਣ ਤੇ ਇਹ ਲੜਾਈ ਹਮੇਸ਼ਾ ਲਈ ਬੰਦ ਹੋ ਜਾਵੇ, ਪਰ ਹੋ ਇਸੇ ਬਿਲਕੁਲ ਉਲਟ ਰਿਹਾ। ਆਪਰੇਸ਼ਨ ਸੰਦੂਰ ਦੇ ਚੱਲਦਿਆਂ ਭਾਰਤ ਸਰਕਾਰ ਇੱਕ ਬਹੁਤ ਵੱਡੀ ਇਨਵੈਸਟਮੈਂਟ ਨਵੇਂ ਹਥਿਆਰ ਖਰੀਦਣ ਵਿੱਚ ਕਰਨ ਜਾ ਰਹੀ ਆ। ਆਓ ਅਸੀਂ ਤੁਹਾਡੇ ਨਾਲ ਸਕਰੀਨ ਤੇ ਇੱਕ ਖਬਰ ਸਾਂਝੀ ਕਰਦੇ ਹਾਂ। ਆਰਮੀ ਵਾਂਟਸ ਨਿਊ ਗਨ for air defense along Pakistan border। ਹੁਣੇ ਜੇ ਭਾਰਤ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਦਾ ਬਿਆਨ ਆਇਆ ਕਿ ਪਾਕਿਸਤਾਨ ਗੁਜਰਾਤ ਦੇ ਨੇੜੇ ਸਰ ਕ੍ਰੀਕ ਦੇ ਇਲਾਕੇ ਵਿੱਚ ਨਵਾਂ ਮਿਲਟਰੀ ਬੇਸ ਸਟੇਸ਼ਨ ਬਣਾ ਰਿਹਾ। ਸਰ ਕ੍ਰੀਕ ਵੀ ਕਸ਼ਮੀਰ ਵਾਂਗ ਹੀ ਇੱਕ ਡਿਸਪਿਊਟਡ ਏਰੀਆ ਭਾਰਤ ਤੇ ਪਾਕਿਸਤਾਨ ਦਰਮਿਆਨ ਇੱਕ 96 ਕਿਲੋਮੀਟਰ ਲੰਮੀ ਸਰਹੱਦ ਆ। ਰਾਜਨਾਥ ਸਿੰਘ ਨੇ ਭਾਰਤ ਦੇ ਰੱਖਿਆ ਮੰਤਰੀ ਆ ਜਿਹੜੇ, ਉਹਨਾਂ ਨੇ ਬਿਆਨ ਦਿੱਤਾ ਕਿ ਜੇ ਪਾਕਿਸਤਾਨ ਨੇ ਇਸ ਇਲਾਕੇ ਵਿੱਚ ਜ਼ਰਾ ਜਿੰਨੀ ਵੀ ਹਲਚਲ ਕੀਤੀ ਤਾਂ ਅਸੀਂ ਇਤਿਹਾਸ ਤੇ ਭੂਗੋਲ ਦੋਵੇਂ ਬਦਲ ਕੇ ਰੱਖ ਦੇਵਾਂਗੇ। ਕੀ ਕਿਹਾ ਰਾਜਨਾਥ ਸਿੰਘ ਨੇ, ਆਓ ਸਕਰੀਨ ਤੇ ਵੇਖਦੇ ਹਾਂ। Amid intelligence reports of Pakistani military build-up in the disputed estuary, Defense Minister Rajnath Singh has warned that any misadventure in Sar Creek would face a response strong enough to change both history and
ਜਿਓਗ੍ਰਾਫੀ ਆਫ ਪਾਕਿਸਤਾਨ। ਅਰਥਾਤ ਪਾਕਿਸਤਾਨ ਨੂੰ ਦੁਨੀਆ ਦੇ ਨਕਸ਼ੇ ਤੋਂ ਮਿਟਾ ਦਿੱਤਾ ਜਾਵੇਗਾ। ਇਹੋ ਜਿਹਾ ਇੱਕ ਮਿਲਦਾ ਜੁਲਦਾ ਬਿਆਨ ਆਰਮੀ ਚੀਫ ਜਨਰਲ ਉਪੇਂਦਰਾ ਵੱਲੋਂ ਦਿੱਤਾ ਗਿਆ। ਕੀ ਕਿਹਾ ਜਨਰਲ ਨੇ, ਆਓ ਵੇਖਦੇ ਹਾਂ। Indian Army Chief General Upendra Dwivedi on Friday issued a sharp warning to Pakistan, saying that if it continues state-sponsored terrorism, it may have to reconsider its place on the world map. ਭਾਵ ਪਾਕਿਸਤਾਨ ਨੂੰ ਦੁਨੀਆ ਦੇ ਨਕਸ਼ੇ ਤੋਂ ਗਾਇਬ ਕਰ ਦਿੱਤਾ ਜਾਵੇਗਾ। ਜਦੋਂ ਤੋਂ ਦੋਵਾਂ ਮੁਲਕਾਂ ਵਿਚਕਾਰ ਸੀਜ਼ਫਾਇਰ ਹੋਇਆ, ਉਦੋਂ ਤੋਂ ਹੀ ਭਾਰਤ ਨੇ ਆਪਣੀ ਸਥਿਤੀ ਬੜੀ ਸਪਸ਼ਟ ਰੱਖੀ ਆ ਕਿ ਆਪਰੇਸ਼ਨ ਸੰਦੂਰ ਖਤਮ ਨਹੀਂ ਹੋਇਆ, ਬਲਕਿ ਪੌਜ਼ ਲੱਗਾ ਇਹਦੇ ਤੇ। ਜਿਸ ਤਰ੍ਹਾਂ ਦੀਆਂ ਫੌਜੀ ਤਿਆਰੀਆਂ ਦੋਵਾਂ ਮੁਲਕਾਂ ਵੱਲੋਂ ਕੀਤੀਆਂ ਜਾ ਰਹੀਆਂ, ਉਦੋਂ ਤੋਂ ਇਹ ਭਲੀ ਭਾਂਤ ਅੰਦਾਜ਼ਾ ਲਾਇਆ ਜਾ ਸਕਦਾ ਕਿ ਜੰਗ ਛੇਤੀ ਹੀ ਲੱਗੂਗੀ। ਤੇ ਸਾਡਾ ਮੰਨਣਾ ਇਹ ਆ ਕਿ ਇਸ ਵਾਰ ਜੰਗ ਥੋੜੇ ਦਿਨਾਂ ਦੀ ਨਹੀਂ ਹੋਊਗੀ, ਬਲਕਿ ਲੰਮੀ ਚੱਲੂਗੀ। ਤੇ ਇਸ ਜੰਗ ਦਾ ਅੰਤਮ ਨਤੀਜਾ ਕੀ ਹੋਊਗਾ, ਇਹਦੇ ਬਾਰੇ ਕੋਈ ਵੀ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਕਿਉਂਕਿ ਦੋਵੇਂ ਮੁਲਕ ਨਿਊਕਲੀਅਰ ਤਾਕਤਾਂ ਦੇ ਮਾਲਕ ਆ। ਕਹਿੰਦੇ ਹੁੰਦੇ ਕਿ ਮਰਦਾ ਕੀ ਨਹੀਂ ਕਰਦਾ। ਹੋ ਸਕਦਾ ਕਿ ਪਾਕਿਸਤਾਨ ਮਰਦਾ ਨਿਊਕਲੀਅਰ ਬੰਬ ਹੀ ਸੁੱਟ ਦੇਵੇ। ਦੂਜੇ ਪਾਸੇ ਚੀਨ ਦਾ ਕਈ ਬਿਲੀਅਨ ਡਾਲਰ ਦਾ ਸਰਮਾਇਆ ਪਾਕਿਸਤਾਨ ਵਿੱਚ ਲੱਗਾ ਹੋਇਆ, ਤੇ ਚੀਨ ਆਪਣੇ ਇਸ ਸਰਮਾਏ ਨੂੰ ਬਚਾਉਣ ਵਾਸਤੇ ਹਰ ਹਰਬਾ ਵਰਤੂਗਾ, ਭਾਵ ਕਿ ਪਾਕਿਸਤਾਨ ਦੀ ਪਿੱਠ ਜ਼ਰੂਰ ਥਾਪੜੂਗਾ। ਮਤਲਬ ਸਪਸ਼ਟ ਆ ਕਿ ਚੀਨ ਪਾਕਿਸਤਾਨ ਦੀ ਹਰ ਮਦਦ ਕਰੂਗਾ। ਦੂਜੇ ਪਾਸੇ ਅਮਰੀਕਾ ਇਸ ਸਮੇਂ ਦੌਰਾਨ ਭਾਰਤ ਤੇ ਆਪਣੀਆਂ ਸ਼ਰਤਾਂ ਥੋਪੂਗਾ ਕਿ ਜੇ ਇਸ ਪਾਕਿਸਤਾਨ ਚੀਨ ਗੱਠਜੋੜ ਤੋਂ ਬਚਣਾ ਤਾਂ ਮੇਰੀਆਂ ਇਹ ਸ਼ਰਤਾਂ ਮੰਨ, ਨਹੀਂ ਤਾਂ ਨਤੀਜੇ ਭੁਗਤਣ ਲਈ ਤਿਆਰ ਹੈ। ਸਾਨੂੰ ਆਮ ਲੋਕਾਂ ਨੂੰ ਚਾਹੀਦਾ ਕਿ ਘਰਾਂ ਵਿੱਚ ਆਟਾ ਪੀਣ ਵਾਲੀਆਂ ਚੱਕੀਆਂ ਤੇ ਨਲਕੇ ਆਦਿ ਦਾ ਪ੍ਰਬੰਧ ਜ਼ਰੂਰ ਕਰ ਲਿਆ ਜਾਵੇ ਤੇ ਘੱਟੋ ਘੱਟ ਸਾਲ ਭਰ ਦੇ ਦਾਣੇ ਸਟੋਰ ਕਰ ਲਏ ਜਾਣ, ਤਾਂ ਜੋ ਭੁੱਖੇ ਮਰਨ ਦੀ ਨੌਬਤ ਨਾ ਆਵੇ, ਕਿਉਂਕਿ ਜੰਗ ਦੌਰਾਨ ਬਿਜਲੀ ਡੀਜ਼ਲ ਦਾ ਮਿਲਣਾ ਅਸੰਭਵ ਹੁੰਦਾ।